ਆ ਗਿਆ ਜੀ ਆ ਗਿਆ ਰਿਕਾਰਡ ਹੈ ਜੀ। ਹਾਂਜੀ ਹਾਂਜੀ ਆਵਾਜ਼ ਸੀ ਗੱਲ ਕਰਿਆ ਜੀ ਕੱਲ ਮੈਂ ਕਿਹਾ ਸੀ ਤੁਹਾਨੂੰ ਹੈਲੋ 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 ਸਤਿ ਸ਼੍ਰੀ ਅਕਾਲ ਜੀ। ਸਭ ਵਧੀਆ ਠੀਕ ਹੈ ਨਾ ਕਰਾਈ ਨਹੀਂ ਹਜੇ ਠਹਿਰ ਜਾਓ ਤੁਸੀਂ ਆਪ ਕਹਿੰਦੇ 15-20 ਦਿਨ ਠਹਿਰ ਜਾਓ ਨਾ ਹੋਏ ਨਹੀਂ ਇੰਨੇ ਤਾਂ ਦਿਨ ਨਾ ਨਾ ਜੀ ਦੇਖੋ ਮੇਰੇ ਹਿਸਾਬ ਨਾਲ ਤਾਂ ਹੋਏ ਨਹੀਂ ਮੇਰਾ 7-8 ਦਿਨ ਹੋਇਆ ਮੇਰੇ ਖਿਆਲ ਤਾਂ ਆਹੀ ਹੈ ਮੇਰੇ ਖਿਆਲ ਤਾਂ ਹੋ ਗਈ ਕੀ ਤਰੀਕ ਹੈ 9 तो कोई तरह का हफ्ता को ठहर जाओ हाँ हफ्ते का कराऊंगा